ਹੈਲੋ एवरीवन ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲਕਮ ਟੂ ਆਵਰ ਚੈਨਲ। ਸਵੇਰ ਮਾਰਨਿੰਗ ਦਾ ਟਾਈਮ ਹੈ ਤੇ ਅੱਜ ਆਪਾਂ ਜਿਹੜੀ ਵੀਡੀਓ ਮਾਰਨਿੰਗ 'ਚ ਸ਼ੂਟ ਕਰਨ ਲੱਗੇ ਹਾਂ, ਪੌਣੇ 10 ਹੋ ਗਏ, 10 ਵੱਜਣ 'ਚ 15 ਮਿੰਟ ਰਹਿ ਗਏ ਤੇ ਗਰਮੀ ਬਹੁਤ ਜ਼ਿਆਦਾ, ਪਸੀਨਾ ਆ ਰਿਹਾ ਮੈਨੂੰ। ਸਵੇਰ ਹੀ ਤੁਸੀਂ ਇਹ ਸੋਚੋ ਕਿ ਆਫਟਰਨੂਨ ਨੂੰ ਕਿੰਨੀ ਜ਼ਿਆਦਾ ਗਰਮੀ ਹੋਏਗੀ, 40 ਪਲੱਸ ਜਿਹੜਾ ਉਹ ਟੈਂਪਰੇਚਰ ਹੁੰਦਾ। ਤੇ ਅੱਜ ਮੈਂ ਬੜੇ ਦਿਨਾਂ ਬਾਅਦ ਆਹ ਜਿਹੜੀ ਨੇਲ ਪੇਂਟ ਹੈ ਯੂਜ਼ ਕੀਤੀ ਹੈ, ਕਿਉਂਕਿ ਮੈਨੂੰ ਲੱਗਦਾ ਤਕਰੀਬਨ 3-4 ਮਹੀਨੇ ਹੋ ਗਏ ਮੈਂ ਬਿਲਕੁਲ ਵੀ ਨੇਲਸ ਤੇ ਨੇਲ ਪੇਂਟ ਯੂਜ਼ ਨਹੀਂ ਸੀ ਕੀਤੀ, ਕਿਉਂਕਿ ਨੇਲਸ ਜਿਹੜੇ ਸੀ ਉਹ ਥੋੜੇ ਵੀਕ ਹੋ ਗਏ ਸੀ। ਬਟ ਅੱਜ ਕਾਫੀ ਦਿਨਾਂ ਬਾਅਦ ਯੂਜ਼ ਕੀਤੀ ਹੈ ਤਾਂ ਕਲਰ ਵੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਮੈਨੂੰ। ਤੁਹਾਨੂੰ ਕਿਦਾਂ ਦਾ ਲੱਗ ਰਿਹਾ ਕਮੈਂਟ 'ਚ ਜ਼ਰੂਰ ਦੱਸਿਓ। ਤੇ ਲਾਸਟ ਵੀਡੀਓ ਜਿਹੜੀ ਆਪਾਂ ਕਾਰ ਨਾਲ ਸ਼ੂਟ ਕੀਤੀ ਸੀਗੀ ਉਹ ਤੁਸੀਂ ਬਹੁਤ ਜ਼ਿਆਦਾ ਲਾਈਕ ਕੀਤੀ, ਥੈਂਕ ਯੂ ਸੋ ਮਚ। ਉਹ ਮੈਨੂੰ ਲੱਗਦਾ ਕਾਫੀ ਗੈਪ ਤੋਂ ਬਾਅਦ ਜਿਹੜੀ ਸੀਗੀ ਵੀਡੀਓ ਆਪਣੀ ਆਈ ਸੀਗੀ ਤੇ ਤੁਸੀਂ ਕਾਫੀ ਜ਼ਿਆਦਾ ਲਾਈਕ ਕੀਤੀ, ਥੈਂਕ ਯੂ ਸੋ ਮਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਇਨ ਫਿਊਚਰ ਵਿੱਚ ਆਪਾਂ ਪ੍ਰੋਮਿਸ ਤਾਂ ਨਹੀਂ ਕਰਦੇ ਕਿਉਂਕਿ ਆਪਾਂ ਬਹੁਤ ਵਾਰੀ ਕੀਤਾ, ਬਟ ਰੈਗੂਲਰ ਵੀਡੀਓਜ਼ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਐਂਡ ਚਲੋ ਆਓ ਚੱਲਦੇ ਹਾਂ ਤੇ ਵੀਡੀਓ ਸਟਾਰਟ ਕਰਦੇ ਹਾਂ। ਤੇ ਬਾਹਰ ਜਿਹੜਾ ਮੌਸਮ ਆ ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਕਿੰਨੀ ਜ਼ਿਆਦਾ ਧੁੱਪ ਤੇਜ਼ ਹੈ ਤੇ ਗਰਮੀ ਕਿੰਨੀ ਕੁ ਜ਼ਿਆਦਾ ਹੈ। ਤੇ ਤੁਹਾਡੇ ਏਰੀਏ ਦੇ ਵਿੱਚ ਕਿੱਦਾਂ ਦਾ ਮੌਸਮ ਹੈ ਕਮੈਂਟ 'ਚ ਜ਼ਰੂਰ ਦੱਸਿਓ। ਚਲੋ ਚੱਲੀਏ। ਲਓ ਜੀ, ਚੈੱਕ ਕਰੋ ਕਿ ਸੂਰਜ ਜਿਹੜਾ ਹੈ 10 ਹਜੇ ਵੱਜੇ ਨਹੀਂ ਗੇ, 15 ਮਿੰਟ ਰਹਿੰਦੇ ਆ ਤੇ ਕਿੰਨਾ ਜ਼ਿਆਦਾ ਤਿੱਖੀ ਜਿਹੜੀ ਧੁੱਪ ਹੈ। ਗਰਮੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਵੈਸੇ ਵੀ ਮਈ ਦਾ ਮਿਡ ਹੋ ਗਿਆ ਤਾਂ ਗਰਮੀ ਤਾਂ ਆਉਣੀ ਹੈ, ਕਿਉਂਕਿ ਗਰਮੀ ਦੇ ਮੰਥ ਜਿਹੜੇ ਉਹ ਸਟਾਰਟ ਹੋ ਗਏ ਹੋਏ ਆ। ਤੇ ਚਲੋ ਆਪਾਂ ਗੱਡੀ 'ਚ ਬੈਠਦੇ ਹਾਂ ਤੇ ਸਟਾਰਟ ਕਰਦੇ ਹਾਂ। ਅੱਜ ਮੈਂ ਵੈਸੇ ਵੀ ਲੂਜ਼ ਜੀ ਟੀ ਸ਼ਰਟ ਪਾਈ ਹੋਈ ਹੈ ਕਿਉਂਕਿ ਲਾਈਟ ਵੇਟ ਹੈ ਕਾਟਨ ਦੀ ਤੇ ਗਰਮੀ ਇਹਦੇ ਵਿੱਚ ਨਹੀਂ ਲੱਗਦੀ, ਕੰਫਰਟੇਬਲ ਹੈ। ਬਾਹਰੋਂ ਆਪਾਂ ਗੱਡੀ ਜਿਹੜੀ ਉਹ ਵਾਸ਼ ਕੀਤੀ ਸੀਗੀ ਕੱਲ ਕਿ ਪਰਸੋਂ, ਅੰਦਰੋਂ ਹਜੇ ਵਾਸ਼ ਨਹੀਂ ਕੀਤੀ। ਇੱਕ ਅੱਧੇ ਦਿਨ 'ਚ ਅੰਦਰੋਂ ਵੀ ਪ੍ਰੋਪਰ ਇਹਨੂੰ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਪੂਰੀ ਚਕਾ ਚੱਕ ਹੋ ਜਾਏਗੀ, ਕਲੀਨ ਬਿਲਕੁਲ।
ਲਓ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਤੇ ਤੁਹਾਨੂੰ ਇਹ ਵੀਡੀਓ ਕਿਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਸ਼ੇਅਰ ਕਰਿਓ। ਆਈ ਹੋਪ ਕਿ ਤੁਸੀਂ ਲਾਈਕ ਕੀਤੀ ਹੋਏਗੀ ਇਹ ਵੀਡੀਓ। ਮੈਨੂੰ ਪਰਸਨਲੀ ਕਾਫੀ ਜ਼ਿਆਦਾ ਅੱਛੀ ਲੱਗੀ ਤੇ ਜੇ ਤੁਹਾਨੂੰ ਪਸੰਦ ਆਈ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਦਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰਿਓ। ਐਂਡ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਹੈ ਉਹ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਥੈਂਕ ਯੂ ਸੋ ਮਚ ਫॉर ਵਾਚਿੰਗ। ਸੀ ਯੂ ਨੈਕਸਟ ਵੀਡੀਓ। ਬਾਏ।